Hi everyone, it's a 2016 Dodge Grand Caravan. So ਇਹਦੇ 'ਚ ਅੱਜ ਦੀ ਪ੍ਰੋਬਲਮ ਸੀਗੀ ਭਈ ਗੱਡੀ ਇਗਨੀਸ਼ਨ ਤੇ ਲਾਈਟਸ ਔਨ ਨਹੀਂ ਕਰ ਰਹੀ ਸੀ। ਸੋ ਫਿਊਜ਼ਸ ਚੈੱਕ ਕੀਤੇ, everything was fine, nothing was weird. We diagnosed all the fuse box, but nothing comes out. But finally ਜਦੋਂ ਇਹਦੇ ਥੱਲੇ ਵੇਖਦੇ ਆ ਤੇ ਇਹ ਆ ਇਹਦਾ ਮੇਨ ਕਲਸਟਰ ਇਗਨੀਸ਼ਨ ਸਵਿਚ and due to corrosion, due to you can see right there wire pins ਦੇ ਵਿੱਚ corrosion ਹੋਣ ਕਰਕੇ ਵੀ ਇਹ ਪੂਰਾ ਦਾ ਪੂਰਾ ਪਲੱਗ ਵਰਕ ਨਹੀਂ ਕਰ ਰਿਹਾ ਸੀ ਸਹੀ ਤਰ੍ਹਾਂ। ਸੋ ਇਹਨੂੰ ਕੱਢ ਕੇ ਸਿੰਪਲੀ ਤੁਸੀਂ ਦੁਬਾਰਾ ਰੀਕਨੈਕਟ ਕਰ ਸਕਦੇ ਐਂਡ ਤੁਹਾਡੀ ਪ੍ਰੋਬਲਮ ਬਹੁਤ ਹੱਦ ਤੱਕ ਇਹਦੇ ਨਾਲ ਸੋਲਵ ਹੋ ਸਕਦੀ। ਐਂਡ ਜਦੋਂ ਅਸੀਂ ਦੁਬਾਰਾ ਗੱਡੀ ਸਟਾਰਟ ਕਰਦੇ ਹਾਂ ਉਸ ਤੋਂ ਬਾਅਦ ਤੁਹਾਡੀਆਂ ਸਾਰੀਆਂ ਲਾਈਟਸ ਐਂਡ ਐਵਰੀਥਿੰਗ ਔਨ ਹੋ ਸਕਦਾ। ਮੇਕ ਸ਼ੋਰ you can try this trick. We tried, it works pretty well for us. Thank you. And ਕੋਈ ਵੀ ਡਾਇਗਨੋਸਟਿਕਸ ਕੋਈ ਵੀ ਗੱਡੀ ਦੇ ਡਾਇਗਨੋਸਟਿਕਸ ਕਰਾਉਣ ਲਈ ਤੁਸੀਂ ਆਲਵੇਜ਼ ਸਾਨੂੰ ਕੰਟੈਕਟ ਕਰ ਸਕਦੇ ਹੋ। ਇਟਸ ਕਰਨ ਆਟੋ ਸਰਵਿਸ ਇਨ ਵਿਨੀਪੈਗ। ਓਕੇ, ਥੈਂਕ ਯੂ।